ਦੋ ਟਰੱਕਾਂ ਦੀ ਜ਼ਬਰਦਸਤ ਟੱਕਰ ਹੋਈ ਹੈ। ਕਿਹਾ ਜਾ ਰਿਹਾ ਹੈ ਕਿ ਇੱਕ ਟਰੱਕ ਜੋ ਕਿ ਇੱਟਾਂ ਦੇ ਨਾਲ ਭਰਿਆ ਹੋਇਆ ਸੀ, ਜਦੋਂ ਉਹ ਅੱਗੇ ਜਾ ਰਿਹਾ ਸੀ ਤਾਂ ਪਿੱਛੋਂ ਤੀ ਇੱਕ ਕੋਇਲੇ ਦੇ ਭਰੇ ਹੋਏ ਟਰੱਕ ਨੇ ਉਸਨੂੰ ਟੱਕਰ ਮਾਰ ਦਿੱਤੀ। ਹਾਲਾਂਕਿ ਜਿਸ ਦੇ ਵਿੱਚ ਜਿਸ ਟਰੱਕ ਨੇ ਪਿੱਛੋਂ ਟੱਕਰ ਮਾਰੀ ਉਸਦਾ ਜੋ ਕੈਬਿਨ ਸੀ ਜਿੱਥੇ ਚਾਲਕ ਗੱਡੀ ਚਲਾਉਂਦਾ ਬੈਠ ਕੇ ਉਹ ਬੁਰੇ ਤਰੀਕੇ ਦੇ ਨਾਲ ਨੁਕਸਾਨਿਆ ਗਿਆ ਅਤੇ ਉਸਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ ਜਿਸ ਦੇ ਵਿੱਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਜੋ ਟਰੱਕ ਦਾ ਕੈਬਿਨ ਹੈ ਉਹ ਬੁਰੇ ਤਰੀਕੇ ਦੇ ਨਾਲ ਨੁਕਸਾਨਿਆ ਗਿਆ। ਹਾਲਾਂਕਿ ਇਸ ਹਾਦਸੇ ਦੇ ਵਿੱਚ ਜੋ ਚਾਲਕ ਸੀ ਉਸਦੇ ਗੰਭੀਰ ਸੱਟਾਂ ਲੱਗੀਆਂ ਨੇ। ਹਾਲਾਂਕਿ ਗਨੀਮਤ ਰਹੀ ਹੈ ਕਿ ਨਾਲ ਦੀ ਨਾਲ ਹੀ ਉੱਥੇ SSF ਦੀ ਟੀਮ ਪਹੁੰਚਦੀ ਹੈ ਅਤੇ ਚਾਲਕ ਨੂੰ ਜਾ ਕੇ ਮੌਕੇ ਦੇ ਉੱਤੇ ਹੀ ਫਸਟ ਏਡ ਦਿੱਤੀ ਜਾਂਦੀ ਹੈ। ਤਾਂ ਇਹ ਤਸਵੀਰਾਂ ਜੋ ਤੁਹਾਡੀ ਸਕਰੀਨ 'ਤੇ ਨੇ ਇਹ ਰਾਜਪੁਰਾ ਤੋਂ ਸਾਹਮਣੇ ਆਈਆਂ ਨੇ ਜਿੱਥੇ ਕਿ ਦੋ ਟਰੱਕਾਂ ਦੀ ਆਪਸ ਦੇ ਵਿੱਚ ਟੱਕਰ ਹੋਈ ਹੈ। ਕਿਹਾ ਜਾ ਰਿਹਾ ਕਿ ਇੱਕ ਟਰੱਕ ਇੱਟਾਂ ਦੇ ਨਾਲ ਭਰਿਆ ਹੋਇਆ ਅੱਗੇ ਜਾ ਰਿਹਾ ਸੀ ਤਾਂ ਪਿੱਛੋਂ ਤੀ ਕਾਫੀ ਸਪੀਡ ਦੇ ਵਿੱਚ ਇੱਕ ਕੋਇਲੇ ਦੇ ਨਾਲ ਭਰਿਆ ਹੋਇਆ ਬੜਾ ਟਰੱਕ ਆਉਂਦਾ ਅਤੇ ਆਉਂਦੇ ਸਾਰ ਹੀ ਜੋ ਇੱਟਾਂ ਨਾਲ ਭਰਿਆ ਟਰੱਕ ਹੈ ਉਸਦੇ ਵਿੱਚ ਵੱਜਦਾ ਹੈ, ਜਿਸ ਦੇ ਵਿੱਚ ਕਿਹਾ ਜਾ ਰਿਹਾ ਕਿ ਚਾਲਕ ਗੰਭੀਰ ਰੂਪ ਨਾਲ ਜ਼ਖਮੀ ਹੋਇਆ। ਤਾਂ ਦੱਸ ਦਈਏ ਕਿ ਰਾਜਪੁਰਾ ਨੈਸ਼ਨਲ ਹਾਈਵੇ 'ਤੇ ਇਹ ਭਿਆਨਕ ਸੜਕ ਹਾਦਸਾ ਵਾਪਰਿਆ। ਗਨੀਮਤ ਰਹੀ ਹੈ ਕਿ ਕਿਸੇ ਦੇ ਵੀ ਜਾਨੀ ਨੁਕਸਾਨ ਦੀ ਖਬਰ ਸਾਹਮਣੇ ਨਹੀਂ ਆਈ ਹੈ। ਗੱਡੀ ਦਾ ਕਿੰਨਾ ਕੁ ਨੁਕਸਾਨ ਹੋ ਗਿਆ? ਸਰ ਜੀ ਜਿਹੜਾ ਐਕਸੀਡੈਂਟ ਹੋਇਆ ਕਿਹੜੀ ਗੱਡੀ ਸੀ ਤੁਹਾਡੀ? ਇੱਟਾਂ ਵਾਲੀ। ਕਿੱਥੋਂ ਆ ਰਹੇ ਸੀਗੇ? ਤਾਂ ਇਹ ਕਿੱਦਾਂ ਐਕਸੀਡੈਂਟ ਕਿੱਦਾਂ ਹੋਇਆ ਫਿਰ? ਕੋਈ ਨਹੀਂ, ਮੈਂ ਚੜ੍ਹਦਾ ਆ ਰਿਹਾ ਸੀ ਮਗਰ ਘੋੜਾ ਵੱਜਿਆ ਜੀ। ਜਾਨੀ ਨੁਕਸਾਨ ਤਾਂ ਕੋਈ ਨਹੀਂ ਹੋਇਆ? ਜਾਨੀ ਕੋਈ ਨਹੀਂ ਹੋਇਆ ਜੀ। ਗੱਡੀ ਦਾ ਚੱਕੜਾ ਚੂਰ ਹੋ ਗਈ ਆ? ਨਾ, ਜਾਨੀ ਨੁਕਸਾਨ ਨਹੀਂ ਹੋਇਆ, ਗੱਡੀ ਮਗਰ ਵੱਜੀ ਨਾ ਜੀ। ਕਿੱਥੇ ਜਾ ਰਹੀ ਤੁਸੀਂ? ਮੈਂ ਮੋਹਾਲੀ। ਤੇ ਇਹ ਗੱਡੀ ਪਿੱਛੋਂ ਇੱਟਾਂ ਵਾਲੀ ਕਿੱਥੇ ਜਾਣੀ ਸੀਗੀ? ਮੋਹਾਲੀ ਜਾਣੀ ਇੱਟਾਂ ਵਾਲੀ ਗੱਡੀ। ਤੇ ਕੋਲੇ ਵਾਲੀ ਕਿੱਥੇ? ਇਹ ਤਾਂ ਨਹੀਂ ਪਤਾ ਜੀ। ਮੈਂ SI ਨਿਰਮਲ ਸਿੰਘ, SSF 53 ਸਰ ਜੀ, ਜਿਹੜੇ ਐਕਸੀਡੈਂਟ ਹੋਇਆ ਇਹਦੇ ਬਾਰੇ ਜਾਣਕਾਰੀ ਦਿਓ। ਇਹ ਐਕਸੀਡੈਂਟ ਸਵੇਰੇ ਗੱਡੀਆਂ 5 ਵਜੇ ਦੇ ਕਰੀਬ ਬਟਾਲਾ ਸਾਈਡ ਤੋਂ ਆ ਰਹੀਆਂ ਸੀ। ਇੱਕ ਗੱਡੀ ਕੇਰੀ ਲੈ ਕੇ ਜਾ ਰਹੀ ਹੈ ਜਿਹੜਾ ਵਸੀ, ਇੱਕ ਗੱਡੀ ਜਾ ਰਹੀ ਆਪਣਾ ਮੋਹਾਲੀ ਇੱਟਾਂ ਲੈ ਕੇ। ਦੋਨੋਂ ਆਪਸ ਦੇ ਵਿੱਚ ਇੱਥੇ ਕਿਤੇ ਡਰਾਈਵਰ ਦਾ ਮਤਲਬ ਕਿ ਧਿਆਨ ਇੱਧਰ ਉੱਧਰ ਹੋਇਆ ਜਾਂ ਕੀ ਹੋਇਆ ਕੀ ਨਹੀਂ, ਮਤਲਬ ਕਿ ਆਪਸ ਵਜੀਆਂ ਨੇ। ਸਾਡੀ ਗੱਡੀ ਮੌਕੇ 'ਤੇ ਤੁਰੰਤ ਮੌਕੇ 'ਤੇ ਅਸੀਂ ਪਹੁੰਚੇ ਹਾਂ। ਜਦੋਂ ਸਾਨੂੰ ਫੋਨ ਆਇਆ, ਆ ਕੇ ਦੇਖਿਆ ਸੀ ਜਾਨੀ ਨੁਕਸਾਨ ਕੋਈ ਨਹੀਂ ਸੀ। ਇੱਕ ਡਰਾਈਵਰ ਆ ਜਿਹੜਾ ਅਗਲੀ ਪਿਛਲੀ ਗੱਡੀ ਵਾਲਾ, ਉਹ ਥੋੜ੍ਹਾ ਜਿਹਾ ਜ਼ਖਮੀ ਸੀ, ਉਹਦੇ ਸੱਟਾਂ ਫੇਟਾਂ ਲੱਗੀਆਂ ਸੀ, ਉਹਨੂੰ ਫਸਟ ਏਡ ਦਿੱਤੀ ਗਈ ਮੌਕੇ 'ਤੇ। ਉਸ ਤੋਂ ਬਾਅਦ ਜਿਹੜੀ ਸਾਡੇ ਮੁਲਾਜ਼ਮ ਵੱਲੋਂ ਟ੍ਰੈਫਿਕ ਹੈ ਜਿਹੜੀ ਸੁਚਾਰੂ ਢੰਗ ਨਾਲ ਚਲਾਈ ਜਾ ਰਹੀ ਹੈ। ਹੁਣ ਅੱਗੇ ਅਸੀਂ ਹਾਈਡਰੇ ਦਾ ਇੰਤਜ਼ਾਮ ਕਰਕੇ ਇਹਨਾਂ ਗੱਡੀਆਂ ਨੂੰ ਸਾਈਡ 'ਤੇ ਕਰਾ ਰਹੇ ਹਾਂ। ਸਰ ਜੀ, ਇੱਕ ਮਹੀਨੇ ਦੇ ਕਿੰਨੀਆਂ ਕੁ ਤੁਸੀਂ ਇਹ ਜਾਨਾਂ ਬਚਾਤੀਆਂ? ਅਸੀਂ ਤਕਰੀਬਨ ਜੀ 100 ਦੇ ਕਰੀਬ ਅਸੀਂ ਇੰਸੀਡੈਂਟ ਵਿੱਚੇ ਹਾਂ ਅਤੇ ਤਕਰੀਬਨ 32 ਦੇ ਕਰੀਬ ਅਸੀਂ ਜਾਨਾਂ ਬਚਾ ਚੁੱਕੇ ਹਾਂ। ਇਹ ਜਿਹੜੀ ਪੰਜਾਬ ਸਰਕਾਰ ਨੇ ਸੜਕ ਸੁਰੱਖਿਆ ਫੋਰਸ ਤਿਆਰ ਕੀਤੀ ਹੈ, ਇਹਦਾ ਕਿੰਨਾ ਕੁ ਫਾਇਦਾ ਹੋਇਆ ਲੋਕਾਂ ਨੂੰ? ਬਹੁਤ ਫਾਇਦਾ ਹੋਇਆ ਜੀ ਇਹਦਾ। ਲੋਕਾਂ ਨੂੰ ਮੌਕੇ 'ਤੇ ਸਹੂਲਤ ਮਿਲ ਜਾਂਦੀ ਹੈ, ਇੱਕਦਮ ਉਸ ਚੀਜ਼ ਦੀ ਫਸਟ ਏਡ ਮਿਲ ਜਾਂਦੀ ਹੈ ਅਤੇ ਇਹਦਾ ਕਿਉਂਕਿ ਲੋਕਾਂ ਨੂੰ ਬਹੁਤ ਹੀ ਫਾਇਦਾ ਹੋ ਰਿਹਾ। ਲੋਕ ਜਾਗਰੂਕ ਹੋ ਗਏ ਇਸ ਫੋਰਸ ਤੋਂ? ਬਿਲਕੁਲ ਸਰ, ਸਭ ਨੂੰ ਪਤਾ ਲੱਗਿਆ। ਅੱਜ ਕੱਲ੍ਹ ਹਰੇਕ ਆਦਮੀ ਮਤਲਬ ਕਿ ਕਹਿੰਦਾ SSF ਨੂੰ ਫੋਨ ਕਰੋ, 112 ਦੇ ਫੋਨ ਕਰੋ, ਬੁਲਾਓ ਗੱਡੀ। ਸਾਡੇ ਅਫਸਰਾਂ ਵੱਲੋਂ ਬਹੁਤ ਅੱਛਾ ਇਹ ਉਪਰਾਲਾ ਕੀਤਾ ਹੈ।